सिटी होम देख रहे सारे दर्शकों का स्वागत है। मैं राजेश मेहरा। जिस तरीके नूह सस के झगड़े देखने तो हमेशा मिलते हैं, सुनने भी मिलते हैं। ये उदों झगड़ा होंदा जदों कोई सस अपनी नूह नू अपनी बेटी की तरह नहीं समझती। जिन्हां घरां दे विच नूह सस के झगड़े होंदे ने सिर्फ तो सिर्फ कितने दहेज वास्ते तो किसी लालच करके होंदे ने, पर कई लड़कियां ऐसिया भी हैं जेडे उस घर नू सवारन वास्ते अपने पति खातर चाहे अपने बच्चों खातर एक असूल बना लैंदियां कि मैं अपने पैरों पर खड़ा होना और अपने बच्चों नू पालना। अज गल करांगे एक ऐसी लड़की की जिसने अपने घर दे विच रह के चाहे नूह सस नाल सहुरे परिवार नाल नहीं बनती, चाहे वो पति पत्नी के पवित्र रिश्ता भी जिहड़ा तार तार हो गया, वो पति चाहे उन्हूं अजे तक बुलांदा नहीं, पर अपने उन्होंने एक ठान लिया भी मेरे जिहड़े दो बच्चे आ उन्हूं किस तरीके नाल मैं पालना। गल करते हैं ये नौबत क्यों आई और अज जगह जगह वो पूरे शहर के डिलीवरी पार्सल कर रही है, चाहे अमेजॉन होवे चाहे स्वैगी होवे चाहे कोई भी कंपनियां होन, वो पार्सल दे के सवेर तो रात के 10 बजे तक काम करती है। गल करेंगे उहदे नाल यह नौबत क्यों आई, क्योंकि बहुत घट महिलावां असीं देखियां जिहड़ी स्कूटर ते मोढे ते भार रख के पार्सल का जगह जगह डिलीवरी दे रही। गल करते हैं मैडम। हाँ जी मैडम, तुहाडा की नाम जी? पहला तो नमस्कार, तुसीं साडे नाल गल करन दित्ती, स्वागत है तुहाडा। इस रोड ते रोज़ घूमदे नूं रोजाना जिहड़ा इह कोरियर दी तुसीं डिलीवरी करदे हो? हाँ जी मैं बिल्कुल करती हाँ, मैं पूरा मतलब सिटी कवर करती हाँ, कदी कितने मैं जाने पैंदा आ। नहीं असी बहुत घट लेडीज़ इदा देखी हैं जी, क्योंकि जोमैटो है चाहे स्वैगी है ज होर एमाजॉन है होर बड़े भी कंपनियां ऐसा है जिन्होंने आम तौर पर 99% असी लड़के देखे है जेडे कि यह सर्विस करते और अपना घर का गुजारा चलाने की जरूरत पै गई भी तुसी इस जिस तरीके इस तरह भार चक के तुसी रोज़ सड़कों पर जाने हो और लोगों जोड़ा पार्सल डिलीवरी करते हो, क्यों जरूरत पै गई? पहले तो मैं दसना चाहूँगा। सर मेरे घर दीआं मजबूरियां ने, मेरे बच्चे ने दो, ते मैं उन्हां दी परवरिश करनी आ, उन्हां नूं पढ़ाना लिखाना आ। जो मेरे हसबेंड हैगे ने उह साडा बिल्कुल भी सपोर्ट नहीं करदे, बिल्कुल साडा साथ नहीं दिंदे हैगे, ते इस करके मैनूं अपने बच्चों के पिछे अपना घर चलाने लिए मैनूं इह काम करने पै रहा। सर तुसीं शादीशुदा हो और मैनूं नहीं सी लगदा तुसीं शादीशुदा हो, क्योंकि तुसीं दस्सिया तो मैं फिर इस करके कह रहा तुसीं शादीशुदा हो। तुहाडे बच्चे भी है? मेरे दो बच्चे हैं सर, एक मेरा बेटा एक मेरी बेटी है, दोनों स्कूल पढ़ते हैं, एक 6वीं क्लास च एक 4थी क्लास च। कौन स्कूल पढ़ा रहे हो? ये सर सरगुरदा स्कूल पढ़ते हैं फील्डगंज 16 फील्डगंज पढ़ाने। चलो बहुत अच्छी गल है, बच्चों को पढ़ाई बहुत जरूरी है। तुसीं भी पढ़े लिखे हो? हाँ जी मैं 10th की है सर। हाँ जी तुहाडी शादी कदों हुई सी? सर मेरी मैरिज नू हो गए 12-13 साल हो गए सर, मेरी मैरिज नू 12-13 साल हो गए। जी 12-13 साल हो गए तो तुहाडा घर का गुजारा किस तरह चलता सी, कौन चलांदा सी तुहाडा घर का गुजारा, तुहाडे हसबेंड? हाँ जी पहला मेरे हसबेंड असीं इकट्ठे ही रहिंदे सीगे, ते बाद च मेरी जो घर दे हैगे ने बाकी मैंबर ने उन्हां नाल लड़ाई झगड़ा चलो हुंदा रहिंदा आ, है ना, उन्होंने मतलब मेरे हसबेंड नू जिद्दां अपने तरफ कर लिया वी, उह हुण खाना भी उधर ही खांदे ने रहिंदे भी उधर ही ने। मैं मेरे दोनों बच्चे असीं मतलब सानू इक कमरा दित्ता गया आ, असीं उही कमरे च अपना गुजारा करदे पए आ। कमरे च जिहड़ा घर वैसे तुहाडा घर जिथे तुसीं ब्याह के गए सी ओह घर किड्डा वड्डा? ओह सर हैगा मेरे 110 गज दा ओह मकान होना है, उहदे च सिर्फ एक कमरा साडे कोल आ, बाकी जिन्ना भी हैगा वा सारा मेरी सस दा आ, ते ओह अपना रह रहे, वेड़ा साडा सांझा ही आ लेकिन असीं रह अलग अलग रहे, सिर्फ सानू एक कमरा दित्ता गया उहदे च असीं खाना बनाना उहदे च असीं रहना बहना सब कुछ साडा उहदे च ही आ सर, एक कमरा ही है सिर्फ मेरे कोल। तुहाडी ये दसो लव मैरिज होई सी अरेंज मैरिज? सर मेरी अरेंज मैरिज होई आ। अरेंज मैरिज होई सी ते तुहाडे माँ बाप ने तो तुसीं लड़का देख के शादी की? हाँ जी मैं उदों मैं सर 10th क्लास के पेपर दिते सीगे हले जदों मेरी मैरिज मेरे मम्मी पापा ने भी कर दी जल्दबाजी करती, लेकिन अज के टाइम चो भी पछता रहे ने कि असीं जल्दबाजी करके। सहुरिआं वल्लों कोई सपोर्ट नहीं है? सहुरिआं वल्लों कुछ नहीं हैगा सर। हसबैंड वल्लों? कुछ भी नहीं, मेरा हसबैंड भी बस इदां ही है सिर्फ। तुसीं शादीशुदा कीती है उहनां दे तुसीं वाइफ हो
ਉਹਨਾਂ ਦੀ ਜ਼ਿੰਮੇਵਾਰੀ ਤੁਸੀਂ ਉਹਨਾਂ ਨੇ ਅਹਿਸਾਸ ਨਹੀਂ ਕੀਤਾ? ਨਹੀਂ, ਉਹ ਇਸ ਚੀਜ਼ ਨੂੰ ਬਿਲਕੁਲ ਨਹੀਂ ਸਮਝ ਨਹੀਂ ਰਹੇ ਵੀ ਇਹ ਮੇਰੇ ਬੱਚੇ ਆ, ਮੇਰੇ ਬੱਚੇ ਔਰ ਮੇਰੀ ਵਾਈਫ ਮੇਰੀ ਜ਼ਿੰਮੇਵਾਰੀ ਆ। ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ, ਉਸ ਚੀਜ਼ ਤੋਂ ਭੱਜ ਰਹੇ ਹੈਗੇ ਨੇ। ਇਸ ਕਰਕੇ ਮੈਂ ਤਾਂ ਚਲੋ ਦੇਖੋ ਆਪਣੇ ਬੱਚੇ ਪੜ੍ਹਾਉਣੇ ਵੀ ਆ, ਲਿਖਾਉਣੇ ਵੀ, ਉਹਨਾਂ ਨੂੰ ਵੱਡੇ ਕਰਨਾ, ਉਹਨੂੰ ਕੁਝ ਬਣਾਉਣਾ ਵੀ ਆ, ਉਹਨਾਂ ਵਾਸਤੇ ਮੈਨੂੰ ਕਰਨਾ ਹੀ ਪੈਣਾ, ਕੁਛ ਨਾ ਕੁਛ ਤਾਂ ਮੈਨੂੰ ਕਰਨਾ ਹੀ ਪੈਣਾ ਉਹਨਾਂ ਵਾਸਤੇ, ਕਿਉਂਕਿ ਮੈਨੂੰ ਸਪੋਰਟ ਨਹੀਂ ਹੈ ਕਿਸੇ ਦੀ ਵੀ। ਮੇਰੇ ਬੱਚੇ ਮੇਰੇ ਸਿਰ ਦੇ ਉੱਪਰ ਹੀ ਨੇ, ਮੈਂ ਉਹਨਾਂ ਨੂੰ ਪੜ੍ਹਾਉਣਾ ਹੈ, ਲਿਖਾਉਣਾ, ਸਭ ਕੁਛ ਉਹਨਾਂ ਦਾ ਮੈਂ ਹੀ ਕਰਨਾ। ਮੈਂ ਹੀ ਉਹਨਾਂ ਦੀ, ਮੈਂ ਉਹਨਾਂ ਦੀ ਮਾਂ ਵੀ ਹਾਂ, ਮੈਂ ਉਹਨਾਂ ਦਾ ਪਿਓ ਵੀ ਹਾਂ, ਮੈਂ ਹੀ ਹਾਂ ਉਹਨਾਂ ਦਾ ਜੋ ਵੀ ਹਾਂ। ਇਸ ਤਰੀਕੇ ਨਾਲ ਸਮਾਜ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਵਿਚਰ ਰਹੇ ਹੋ? ਕੱਲ੍ਹ ਨੂੰ ਬੱਚੇ ਵੱਡੇ ਹੋਣਗੇ, ਸਕੂਲ ਦੇ ਵਿੱਚ ਕੋਈ ਪੇਰੈਂਟਸ ਮੀਟਿੰਗ ਹੁੰਦੀ ਆ, ਉਹ ਪੁੱਛਦੇ ਨਹੀਂ ਤੁਹਾਡੇ ਫਾਦਰ? ਮੈਂ ਖੁਦ ਹੀ ਜਾਂਦੀ ਹਾਂ, ਮੈਂ ਕਿਉਂਕਿ ਸਕੂਲ ਦੇ ਵਿੱਚ ਵੀ ਸਭ ਨੂੰ ਪਤਾ ਹੈ ਇਸ ਗੱਲ ਦਾ ਵੀ ਇਹਦੇ ਪਾਪਾ ਨਹੀਂ ਆਉਂਦੇ। ਮੈਂ ਬੱਚਿਆਂ ਨੂੰ ਲਿਆਉਣਾ ਵੀ, ਛੱਡ ਕੇ ਵੀ ਆਉਣਾ ਸਵੇਰੇ, ਕੋਈ ਪੇਰੈਂਟਸ ਮੀਟਿੰਗ ਆ, ਕੋਈ ਵੀ ਚੀਜ਼ ਆ, ਕੁਛ ਵੀ ਆ, ਮੈਨੂੰ ਹਰ ਇੱਕ ਜਗ੍ਹਾ 'ਤੇ ਜਾਣਾ ਪੈਂਦਾ, ਹਰ ਇੱਕ ਜਗ੍ਹਾ 'ਤੇ। ਮੈਂ ਆਪਣਾ ਕੰਮ ਵੀ ਦੇਖਣਾ, ਆਪਣਾ ਘਰ ਪਰਿਵਾਰ ਵੀ ਦੇਖਣਾ, ਬੱਚੇ ਵੀ ਦੇਖਣੇ, ਸਾਰਾ ਕੁਛ ਮੈਨੂੰ ਦੇਖਣੇ ਪੈਂਦਾ ਆ ਕੰਮ ਦੇ ਨਾਲ ਨਾਲ। ਸ਼ਾਦੀ ਕੀਤੀ ਹੈ ਅਤੇ ਤੁਸੀਂ ਸ਼ਾਦੀਸ਼ੁਦਾ ਵੀ ਹੋਏ, ਬੱਚੇ ਵੀ ਤੁਹਾਡੇ ਪੈਦਾ ਹੋਏ, ਉਹ ਜ਼ਿੰਮੇਵਾਰੀਆਂ ਉਹਨਾਂ ਨੇ ਨਿਭਾ ਲਈਆਂ ਅਤੇ ਤੁਸੀਂ ਉਹਨਾਂ ਦੀ ਹੁਣ ਜ਼ਿੰਮੇਵਾਰੀ ਦਾ ਤੁਸੀਂ ਕਦੀ ਅਹਿਸਾਸ ਕਰਿਆ ਕਿ ਤੁਹਾਡੇ ਘਰ 'ਚ ਕੋਈ ਕਲਾ ਕਲੇਸ਼ ਹੁੰਦਾ ਰਿਹਾ ਤਾਂ ਤੁਸੀਂ ਅੱਡ ਹੋਏ? ਕਲੇਸ਼ ਬਹੁਤ ਹੁੰਦਾ ਆ ਸਾਡੇ ਘਰ ਦੇ ਵਿੱਚ। ਕਿਉਂ, ਕਿਸ ਗੱਲ ਤੋਂ? ਸਰ, ਜਿਹੜੀ ਮੇਰੀ ਸਾਸੂ ਮਾਂ ਹੈ ਨਾ, ਉਹ ਥੋੜ੍ਹੇ ਜਿਹੇ ਹੈਗੇ ਨੇ ਹੋਰ ਹਿਸਾਬ ਦੇ ਨੇ, ਅਤੇ ਉਹ ਹਮੇਸ਼ਾ ਮਤਲਬ ਇਹਨਾਂ ਨੂੰ ਕਦੀ ਵੀ ਮਤਲਬ ਅਗਰ ਸਾਡੇ ਨਾਲ ਬੈਠਦੇ ਨੇ ਕੁਛ ਵੀ, ਉਹਨਾਂ ਨੂੰ ਕੋਈ ਗੱਲ ਕਰਕੇ ਨਾ ਉਹਨਾਂ ਨੂੰ ਮਤਲਬ ਆਪਣੇ ਵਾਲੇ ਪਾਸੇ ਹੀ ਰੱਖਿਆ, ਉਹਨਾਂ ਨੇ ਸ਼ੁਰੂ ਤੋਂ ਹੀ ਆਪਣੇ ਵਾਲੇ ਪਾਸੇ ਰੱਖਿਆ ਹੋਇਆ ਉਹਨਾਂ ਨੂੰ। ਉਹ ਕਦੀ ਉਹਨਾਂ ਨੇ ਸਾਡਾ ਦੁੱਖ ਸੁੱਖ ਸਮਝਿਆ ਹੀ ਨਹੀਂ ਆ, ਨਾ ਕਦੀ ਸਾਡੇ ਕੋਲ ਬੈਠੇ ਆ, ਨਾ ਕਦੀ ਸਾਡਾ ਦੁੱਖ ਸੁੱਖ ਕੁਛ ਨਹੀਂ ਬੱਚਿਆਂ ਨਾਲ। ਠੀਕ ਹੈ, ਮਾਂ ਬਾਪ ਦੀ ਲੜਕੇ ਦੀ ਵੀ ਫਰਜ਼ ਆ ਮਾਂ ਬਾਪ ਦੇ ਨੂੰ ਧਿਆਨ ਰੱਖਣਾ, ਪਰ ਲੇਕਿਨ ਉਹਦਾ ਸਭ ਤੋਂ ਵੱਡਾ ਫਰਜ਼ ਤੁਹਾਨੂੰ ਆਪਣੇ ਬੱਚੇ ਵਾਈਫ ਦਾ ਨਹੀਂ ਪਤਾ ਲੱਗ ਰਿਹਾ? ਗੱਲ ਉਹਨਾਂ ਨੂੰ ਕਹਿੰਦੇ ਵੀ ਠੀਕ ਆ, ਤੁਸੀਂ ਉਹਨਾਂ ਨੂੰ ਵੀ ਦੇਖੋ, ਸਾਨੂੰ ਵੀ ਦੇਖੋ, ਠੀਕ ਹੈ ਨਾ, ਦੋਨਾਂ ਨੂੰ ਸਾਨੂੰ ਬਰਾਬਰ ਰੱਖੋ। ਲੇਕਿਨ ਉਹ ਆਪਣੇ ਮਾਂ ਪਿਓ ਵੱਲ ਜ਼ਿਆਦਾ ਆ, ਸਾਡੇ ਵਾਲੇ ਬਿਲਕੁਲ ਨਹੀਂ ਹੈ, ਤਾਂ ਆਪਾਂ ਵੀ ਹੁਣ ਸਰ ਕਹਿਣਾ ਛੱਡਤਾ ਆ, ਆਪਾਂ ਕਹਿੰਦੇ ਨਹੀਂ ਹੈਗੇ ਕੁਛ ਵੀ। ਮੈਂ ਆਪਣੇ ਬੱਚੇ ਪਾਲ ਰਹੀ ਹਾਂ, ਆਪਣੀ ਮਿਹਨਤ ਕਰ ਰਹੀ ਹਾਂ, ਸਭ ਕੁਛ ਠੀਕ ਹੈ ਸਰ। ਆਪਣੇ ਆਪ ਬੱਚੇ ਪਾਲ ਦਿਓ, ਇਹ 'ਚ ਕੋਈ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਔਰ ਤੁਹਾਡੀ ਜਿਹੜੀ ਇਹ ਇਗਜ਼ਾਮਪਲ ਹੈ ਦੁਨੀਆ ਦੇਖ ਰਹੀ ਹੈ, ਦਰਸ਼ਕ ਦੇਖਣਗੇ। ਲੇਕਿਨ ਮੈਂ ਚਾਹੁੰਦਾ ਜਿਸ ਦੀ ਜ਼ਿੰਮੇਦਾਰੀ, ਉਹ ਜ਼ਿੰਮੇਦਾਰੀ ਕਿਉਂ ਨਹੀਂ ਆ ਰਹੇ? ਤੁਸੀਂ ਕਦੀ ਆਪਣੇ ਮਾਂ ਬਾਪ ਨੂੰ, ਉਹਨਾਂ ਦੇ ਮਾਂ ਬਾਪ ਨਾਲ ਮਿਲਾਇਆ, ਉਹਨਾਂ ਨੂੰ ਅਹਿਸਾਸ ਨਹੀਂ ਕਰਾਇਆ ਵੀ ਤੁਸੀਂ ਗਲਤ ਗੱਲ ਕਰ ਰਹੇ ਹੋ, ਗਲਤ ਕੰਮ ਕਰ ਰਹੇ ਹੋ? ਇਹ ਨਾ ਬੜੀ ਵਾਰੀ ਅਸੀਂ ਮਤਲਬ ਬਹਿ ਵੀ ਚੁੱਕੇ ਹਾਂ, ਸਾਡੀ ਸਲਾਹ ਵੀ ਹੋ ਗਈ, ਸਾਰਾ ਕੁਛ ਹੋ ਚੁੱਕਿਆ, ਲੇਕਿਨ ਉਹ 15-20 ਦਿਨ ਬਸ ਜਿੰਨਾ ਟਾਈਮ ਉਹ ਗੱਲਾਂ ਦਾ ਅਸਰ ਰਹਿੰਦਾ, ਉਨਾ ਟਾਈਮ ਸਹੀ ਰਹਿੰਦੇ, ਉਹ ਫਿਰ ਦੁਬਾਰਾ ਉੱਦਾਂ ਹੀ ਹੋ ਜਾਂਦੇ। ਘੱਟੋ ਘੱਟ ਨਹੀਂ 3-4 ਵਾਰੀ ਇੱਦਾਂ ਹੋ ਚੁੱਕਿਆ, ਇਸ ਲਈ ਹੁਣ ਮੈਂ ਕਹਿਣਾ ਛੱਡ ਦਿੱਤਾ ਉਹਨਾਂ ਨੂੰ, ਮੈਂ ਕਹਿੰਦੀ ਨਹੀਂ ਹੈਗੀ। ਮੈਂ ਕਿਹਾ ਠੀਕ ਆ, ਜਿੱਦਾਂ ਇਹ ਕਰਦੇ ਨੇ ਨਾ ਉੱਦਾਂ ਹੀ ਕਰੀ ਜਾਣ। ਮੈਂ ਹੁਣ ਕਹਿਣਾ ਉਹਨਾਂ ਨੂੰ ਛੱਡਦਾ, ਮੇਰੇ ਮੰਮੀ ਪਾਪਾ ਵੀ ਕਹਿ ਕੇ ਉਹਨਾਂ ਨੂੰ ਸਮਝਾ ਕੇ ਬਹੁਤ ਮਤਲਬ ਉਹ ਵੀ ਪਰੇਸ਼ਾਨ ਹੋ ਗਏ ਨੇ। ਉਹ ਵੀ ਹੁਣ ਉਹ ਕਹਿੰਦੇ ਵੀ ਅਸੀਂ ਇਹਨੂੰ ਕਿੰਨੀ ਕੁ ਵਾਰੀ ਸਮਝਾਈਏ। 3-4 ਵਾਰੀ ਉਹਨਾਂ ਨੂੰ ਸਮਝਾ ਦਿੱਤਾ, 3-4 ਵਾਰੀ ਸੁਲਾ ਵੀ ਹੋ ਗਈ, ਸਾਰਾ ਕੁਛ ਸਹੀ ਹੋ ਗਿਆ। ਹੁਣ ਉਹ ਜਦੋਂ ਉਹ ਬੰਦਾ ਸਮਝ ਹੀ ਨਹੀਂ ਰਿਹਾ ਕਿ ਤਾਂ ਉਹਨੂੰ ਬਾਰ ਬਾਰ ਦੱਸੋ ਕੀ ਕਹੀਏ, ਬੰਦਾ ਉਹ ਨਹੀਂ ਸਮਝ ਰਿਹਾ। ਉਹ ਨੌਕਰੀ ਕਰਦਾ? ਨੌਕਰੀ ਕਰਦੇ ਹੈਗੇ ਨੇ, ਮੈਨੂੰ ਪੈਸੇ ਵੀ ਦੇ ਦਿੰਦੇ ਨੇ, ਪਰ ਹੁਣ ਉਹ ਕਹਿੰਦੇ ਵੀ ਤੂੰ ਆਪਣਾ ਗੁਜ਼ਾਰਾ ਆਪ ਕਰਨਾ ਹੈ, ਅਸੀਂ ਤੇਰਾ ਕੁਛ ਨਹੀਂ ਕਰਨਾ, ਨਾ ਬੱਚਿਆਂ ਦਾ ਕਰਨਾ ਹੈ ਨਾ ਤੇਰਾ ਕਰਨਾ ਆ, ਇਸ ਲਈ ਮੈਨੂੰ ਮਜਬੂਰਨ ਇਹ ਕੰਮ ਕਰਨੇ ਪੈ ਰਿਹਾ ਆ। ਮਤਲਬ ਬੱਚਿਆਂ ਦੀ ਫੀਸ ਕੌਣ ਦਿੰਦਾ? ਉਹ ਨਹੀਂ ਦੇ ਰਹੇ ਹੈਗੇ, ਮੈਂ ਤਾਂ ਹੀ ਤਾਂ ਤੁਹਾਨੂੰ ਦੱਸ ਰਹੀ ਹਾਂ ਨਾ ਵੀ ਪਹਿਲਾਂ ਉਹਨਾਂ ਨੇ ਦੇ ਦਿੱਤੇ ਤਾਂ ਠੀਕ ਨੇ, ਹੁਣ ਉਹ ਨਹੀਂ ਦੇ ਰਹੇ। ਉਹਨਾਂ ਨੇ ਜਵਾਬ ਦੇ ਤਾ ਮੈਨੂੰ ਸਾਫ਼ ਹੀ, ਕਹਿੰਦੇ ਵੀ ਨਹੀਂ ਤੁਸੀਂ, ਤੂੰ ਆਪਣੇ ਬੱਚਿਆਂ ਦਾ ਵੀ ਤੂੰ ਆਪ ਹੀ ਦੇਖਣਾ, ਆਪਣਾ ਵੀ ਤੂੰ ਆਪ ਹੀ ਦੇਖਣਾ, ਵੀ ਮੈਂ ਤੁਹਾਨੂੰ ਕੁਛ ਨਹੀਂ ਦੇਣਾ। ਉਹਨਾਂ ਹੁਣ ਬੱਚਿਆਂ ਨੂੰ ਬੋਲਦੇ ਨੇ ਨਾ ਮੈਨੂੰ ਬੁਲਾਉਂਦੇ ਨੇ, ਅਤੇ ਇਸ ਲਈ ਹੁਣ ਮੈਨੂੰ ਮਜਬੂਰਨ ਆਹ ਕੰਮ ਕਰਨੇ ਪੈ ਰਿਹਾ। ਬੋਲਚਾਲ ਵੀ ਨਹੀਂ ਹੈ? ਕੁਛ ਵੀ ਨਹੀਂ ਹੈ ਸਾਡਾ, ਬਿਲਕੁਲ ਵੀ ਨਹੀਂ ਹੈ। ਘਰ ਦੇ ਵਿੱਚ ਇੱਕ ਕਮਰੇ 'ਚ ਤੁਹਾਨੂੰ ਰੱਖਿਆ? ਇੱਕ ਕਮਰਾ ਆ, ਉਹਦੇ 'ਚ ਮੇਰੇ ਦੋਨੋਂ ਬੱਚੇ ਔਰ ਮੈਂ, ਅਸੀਂ ਤਿੰਨੋਂ ਜਾਣੇ ਰਹਿ ਰਹੇ ਹਾਂ ਬਸ। ਹੋਰ ਕਿਸੇ ਸਮਾਜ ਸੇਵੀ ਨਾਲ, ਕਦੀ ਕੋਈ ਪ੍ਰਸ਼ਾਸਨ ਨਾਲ, ਕੋਈ ਵੀ ਪੁਲਿਸ ਨਾਲ ਕੋਈ ਗੱਲਬਾਤ ਕੀਤੀ ਵੀ ਮੈਨੂੰ ਇੱਦਾਂ ਦੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਸੁਲਝਾਓ? ਮੈਂ ਕਿਸੇ ਨਾਲ ਨਹੀਂ ਕੀਤੀ ਸਰ। ਇਹ ਜਿੱਥੇ ਕੰਮ ਕਰਦੇ ਨੇ ਇਹਨਾਂ ਦੇ ਗਲੀ ਮੁਹੱਲੇ ਵਾਲੇ ਨੇ ਵੀ 2-4 ਵਾਰੀ ਇਕੱਠੇ ਹੋ ਕੇ ਆਪਣੀ ਜ਼ਿੰਮੇਵਾਰੀ ਉਹਨਾਂ ਨੇ ਵੀ ਚੱਕੀ ਸੀਗੀ ਵੀ ਅਸੀਂ ਜ਼ਿੰਮੇਵਾਰੀ ਇਹਦੀ ਚੱਕਦੇ ਹਾਂ, ਇਹ ਪੂਰਾ ਖਰਚਾ ਦਊਗਾ, ਬੱਚਿਆਂ ਦਾ ਵੀ ਪੂਰਾ ਖਰਚਾ ਦਊਗਾ, ਤੈਨੂੰ ਵੀ ਦੇਊਗਾ, ਸਾਰਾ ਆਪਣਾ ਦੇਖੂਗਾ ਘਰ ਦਾ। ਲੇਕਿਨ ਉਹ ਥੋੜ੍ਹਾ ਟਾਈਮ ਹੀ ਆਪਣਾ ਸਹੀ ਰਹੇ ਨੇ, ਫਿਰ ਉਹਦੇ ਬਾਅਦ ਉੱਦਾਂ ਹੀ ਨੇ, ਉਹ ਵੀ ਕੀ ਕਰ ਸਕਦੇ? ਉਹਨਾਂ ਨੂੰ ਵੀ ਮੈਂ ਬਾਰ ਬਾਰ ਕਿੰਨਾ ਕੁ ਕਹੂੰਗੀ ਜਾ ਕੇ ਦੱਸੋ। ਉਹ ਤਾਂ ਖੁਦ ਹੀ ਪਰੇਸ਼ਾਨ ਹੋ ਗਏ, ਉਹ ਕਹਿੰਦੇ ਵੀ ਇਹ ਬੰਦਾ ਨਹੀਂ ਸਮਝ ਸਕਦਾ ਹੈਗਾ, ਅਸੀਂ ਇੰਨੀ ਵਾਰੀ ਇਹਨੂੰ ਕਹਿ ਚੁੱਕੇ, ਇਹ ਨਹੀਂ ਸਮਝ ਰਿਹਾ ਹੈਗਾ। ਇਹਦੀ ਵਜ੍ਹਾ ਕੀ ਸਮਝਦੇ ਹੋ ਕਿ ਉਹ ਮਾਂ ਬਾਪ ਦੇ ਸਿਰਫ ਆਖੇ ਲੱਗ ਰਿਹਾ, ਤੁਹਾਡੇ ਨਹੀਂ ਆਖੇ ਲੱਗ ਰਿਹਾ, ਵਜ੍ਹਾ ਕੀ ਸਮਝਦੇ ਹੋ? ਕੀ ਕੋਈ ਕੋਈ ਡਿਮਾਂਡ ਕਰਦੇ ਮਾਂ ਬਾਪ ਉਹਦੇ? ਡਿਮਾਂਡ ਸਰ ਕੁਛ ਨਹੀਂ ਹੈਗੀ, ਸਿਰਫ ਉਹ ਆਪਣੇ ਮੰਮੀ ਪਾਪਾ ਦੇ ਮਗਰ ਨੇ ਇਸ ਟਾਈਮ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਉਹ ਸਿਰਫ ਆਪਣੇ ਮੰਮੀ ਪਾਪਾ, ਉਹਨਾਂ ਦੀ ਜਿੱਦਾਂ ਉਹਨਾਂ ਦੀ
ਜੌਬ ਕਰਦੇ ਜਿਹੜੇ ਮੰਮਾ ਨੇ ਉਹਨਾਂ ਦੇ ਉਹ ਥੋੜਾ ਜਿਹਾ ਫਾਦਰ ਜੌਬ ਕਰਦੇ ਫਾਦਰ ਜਿਹੜੇ ਹੈਗੇ ਨੇ ਉਹ ਜੌਬ ਕਰਦੇ ਸਕੂਲ ਵਾਲੀ ਬੱਚਿਆਂ ਦੀ ਬੱਸ 'ਚ ਲੱਗੇ ਹੋਏ ਨੇ ਸਵੇਰੇ ਜਾਂਦੇ ਨੇ ਉਹ ਵੀ ਤੇ ਫਿਲਹਾਲ ਉਹ ਵੀ ਹਲੇ ਘਰੇ ਹੀ ਹੁੰਦੇ ਨੇ ਛੁੱਟੀਆਂ ਪਈਆਂ ਸਕੂਲਾਂ 'ਚੋਂ ਤਾਂ ਸਭ ਘਰੇ ਹੀ ਹੁੰਦੇ ਹੈਗੇ ਨੇ ਉਹ ਕਿੰਨਾ ਕਮਾਉਂਦੇ ਆ ਲਗਭਗ ਸਰ ਉਹਨਾਂ ਨੂੰ ਉਹੀ 5000 ਰੁਪਏ ਮਿਲਦੀ ਹੋਣੀ ਹੈ ਸੈਲਰੀ ਸਵੇਰੇ ਜਾਂਦੇ 6 ਵਜੇ ਤੇ ਉਹੀ 5000 ਰੁਪਏ ਉਹਨਾਂ ਨੂੰ ਸੈਲਰੀ ਮਿਲਦੀ ਆ ਬਸ ਤੇ ਬਾਕੀ ਜਿਹੜੀ ਮੇਰੀ ਮਦਰ ਇਨ ਲੋ ਆ ਉਹ ਕੰਮ ਕਰਦੇ ਨੇ ਕੋਠੀਆਂ ਦਾ ਕੰਮ ਕਰਦੇ ਨੇ ਉਹ ਵੀ ਆਪਣਾ ਤੇ ਉਹ ਵੀ ਸਵੇਰੇ ਸਵੇਰੇ ਸਭ ਅਸੀਂ ਮਤਲਬ ਸਾਰੇ ਜੀ ਆਪਣੇ ਕੰਮ ਕਰਨ ਵਾਲੇ ਆ ਬਟ ਇਹ ਹੈ ਵੀ ਮੈਂ ਉਹ ਚਲੋ 3 ਜਣੇ ਇਕੱਠੇ ਨੇ ਅਸੀਂ 3 ਅਲੱਗ ਹੈਗੇ ਮੇਰੇ ਬੱਚੇ ਨੇ ਮੈਂ ਅਸੀਂ ਅਲੱਗ ਆ ਉਹ ਅਲੱਗ ਨੇ ਆਪਣਾ ਬੱਚੇ ਫਾਦਰ ਦਾ ਮਹਿਸੂਸ ਨਹੀਂ ਕਰਦੇ ਫਾਦਰ ਅਲੱਗ ਰਹਿੰਦੇ ਆ ਦੇਖੋ ਸਰ ਤੁਹਾਨੂੰ ਕਹਿੰਦੇ ਨੇ ਮੈਂ ਫਾਦਰ ਨੂੰ ਮਿਲਣਾ ਫਿਰ ਤੁਸੀਂ ਕੀ ਜਵਾਬ ਦਿੰਦੇ ਸਾਡਾ ਵਿਹੜਾ ਤਾਂ ਸਰ ਸਾਂਝਾ ਹੀ ਹੈਗਾ ਆ ਵਿਹੜਾ ਸਾਡਾ ਸਾਂਝਾ ਹੀ ਆ ਪਰ ਇਹ ਆ ਵੀ ਨਿਆਣਿਆਂ ਨੂੰ ਵੀ ਹੁਣ ਜਦੋਂ ਨਿਆਣਾ ਦੇਖੋ ਪਿਆਰ ਦਾ ਭੁੱਖਾ ਹੁੰਦਾ ਆ ਠੀਕ ਹੈ ਨਾ ਹੁਣ ਜਦੋਂ ਅਸੀਂ ਨਿਆਣਿਆਂ ਨੂੰ ਖਿੱਜ ਖਿੱਜ ਕੇ ਪਈ ਜਾਵਾਂਗੇ ਉਹਨੂੰ ਮੰਦਾ ਬੋਲਾਂਗੇ ਹੈ ਨਾ ਬੱਚਾ ਇੱਕ ਵਾਰੀ ਆਊਗਾ ਸਾਡੇ ਕੋਲ ਅਸੀਂ ਉਹਨੂੰ ਮੰਦਾ ਬੋਲਾਂਗੇ ਬੱਚਾ ਮੁੜ ਕੇ ਥੋੜ੍ਹੀ ਨਾ ਜਾਵੇਗਾ ਉਹ ਜਾਂਦੇ ਹੀ ਨਹੀਂ ਬੱਚੇ ਮੇਰੇ ਜਾਂਦੇ ਹੀ ਨਹੀਂ ਉਹ ਜਾਂਦੇ ਹੀ ਨਹੀਂ ਜਦੋਂ ਆਪਾਂ ਗਾਲਾਂ ਕੱਢਣੀ ਆ ਬੱਚਿਆਂ ਨੂੰ ਮੰਦਾ ਬੋਲਣਾ ਹੈ ਨਾ ਤਾਂ ਬੱਚਾ ਨਹੀਂ ਜਾਊਗਾ ਕਦੀ ਵੀ ਫਾਦਰ ਨੂੰ ਕਦੀ ਆਪਣੇ ਬੱਚਿਆਂ ਵਾਸਤੇ ਸਾਹਸ ਨਹੀਂ ਹੋਇਆ ਉਹਨੂੰ ਪਿਆਰ ਪਿਆਰ ਦੀ ਸਾਹਸ ਨਹੀਂ ਹੁੰਦਾ ਵੀ ਮੇਰੇ ਬੱਚੇ ਜਾਂਦੇ ਨੇ ਉਹਨਾਂ ਦੇ ਕੋਲ ਉਹਨਾਂ ਨਾਲ ਗੱਲ ਕਰਦੇ ਸਵੇਰੇ ਜਦੋਂ ਚਲੋ ਰਾਤ ਨੂੰ 12 1 ਵਜੇ ਆਉਂਦੇ ਨੇ ਚਲੋ ਬੱਚੇ ਉਸ ਟਾਈਮ ਸੁੱਤੇ ਹੁੰਦੇ ਆ ਸਵੇਰ ਦੇ ਟਾਈਮ ਉਹ ਬੱਚੇ ਜਾਂਦੇ ਨੇ ਨਾ ਤਾਂ ਉਹਨਾਂ ਨੂੰ ਗਾਲਾਂ ਕੱਢ ਕੇ ਨਾ ਕਮਰੇ 'ਚ ਬਾਹਰ ਭਜਾ ਦਿੰਦੇ ਆ ਕਹਿੰਦੇ ਚਲੋ ਆਪਣੇ ਮਾਂ ਵਾਲੇ ਕਮਰੇ 'ਚ ਚਲੋ ਇੱਧਰ ਕਮਰੇ 'ਚ ਨਹੀਂ ਆਉਣਾ ਹੈਗਾ ਇੱਧਰ ਕਮਰੇ 'ਚ ਨਹੀਂ ਆਉਣਾ ਉਹ ਇਹ ਗੱਲ ਕਹਿ ਕੇ ਬੱਚਿਆਂ ਨੂੰ ਭੇਜ ਦਿੰਦੇ ਬੱਚੇ ਵਿਚਾਰੇ ਰੋਂਦੇ ਫਿਰ ਮੇਰੇ ਕੋਲ ਆ ਜਾਂਦੇ ਫਿਰ ਮੈਂ ਉਹਨਾਂ ਨੂੰ ਰੋਕਦੀ ਹਾਂ ਵੀ ਚਲੋ ਅਗਰ ਤੁਹਾਨੂੰ ਬੋਲ ਰਹੇ ਆ ਬਿਲਕੁਲ ਪਿਆਰ ਨਹੀਂ ਕਰਦਾ ਆਫਟਰ ਉਹਨਾਂ ਦੀ ਔਲਾਦ ਆ ਉਹਨਾਂ ਦੇ ਪੁੱਤ ਪੁੱਤੀਆਂ ਹੈਗੇ ਆ ਇੱਕ ਤੁਹਾਡੇ ਇੱਕ ਲੜਕਾ ਇੱਕ ਲੜਕੀ ਹੈ ਤੇ ਉਹਨਾਂ ਨੂੰ ਸਾਹਸ ਨਹੀਂ ਵੀ ਮੇਰੇ ਪੁੱਤ ਪੁੱਤੀਆਂ ਹੈਗੇ ਆ ਮੈਂ ਇਹਨਾਂ ਨੂੰ ਪਿਆਰ ਨਾ ਬਖਸ਼ਾਂ ਬੱਚਾ ਤਾਂ ਰੱਬ ਦਾ ਰੂਪ ਹੁੰਦੇ ਨੇ ਬੱਚਿਆਂ ਦਾ ਕੀ ਕਸੂਰ ਹੈ ਸਾਰੇ ਇਦਾਂ ਹੀ ਆ ਮਾੜਾ ਚੰਗਾ ਬੋਲਦੇ ਹੁਣ ਮੈਂ ਜਿੱਦਾਂ ਕੰਮ ਤੇ ਆਈ ਮੈਂ ਤਾਂ ਚਲੋ ਘਰੇ ਲੇਟ ਹੀ ਜਾਂਦੀ ਮੈਨੂੰ ਕਿਸੇ ਟਾਈਮ ਰਾਤ ਦੇ 10 ਵੀ ਵੱਜ ਜਾਂਦੇ ਕਦੇ ਮੈਂ 7-8 ਮਤਲਬ ਮੇਰੇ ਰਾਤ ਨੂੰ 10 ਵੱਜ ਜਾਂਦੇ ਤੁਹਾਨੂੰ ਮੇਰੇ ਵੱਜ ਜਾਂਦੇ ਕਿਸੇ ਟਾਈਮ ਕੰਮ ਕਿਸੇ ਟਾਈਮ ਜ਼ਿਆਦਾ ਹੋ ਜਾਂਦਾ ਮੈਨੂੰ ਰਾਤ ਦੇ 10 ਵੀ ਵੱਜ ਜਾਂਦੇ ਨੇ ਹੁਣ ਬੱਚੇ ਮੇਰੇ ਘਰੇ ਇਕੱਲੇ ਹੁੰਦੇ ਨੇ ਉਹ ਫਿਰ ਮੈਂ ਜਦੋਂ ਜਾਂਦੀ ਨਾ ਫਿਰ ਉਹਨਾਂ ਨੂੰ ਰੋ ਕੇ ਦੱਸਣਾ ਵੀ ਅੱਜ ਮੈਨੂੰ ਅੰਨੇ ਕੁੱਟਿਆ ਅੱਜ ਮੈਨੂੰ ਇੰਨੇ ਕੁੱਟਿਆ ਅੱਜ ਮੈਨੂੰ ਇੰਨੇ ਕੁੱਟਿਆ ਫਿਰ ਮੈਨੂੰ ਥੋੜ੍ਹਾ ਜਿਹਾ ਹੁੰਦਾ ਪਰ ਮੈਂ ਬੱਚਿਆਂ ਨੂੰ ਕੁੱਟਦੇ ਵੀ ਆ ਕੁੱਟ ਵੀ ਲੈਂਦੇ ਨੇ ਬੱਚਿਆਂ ਨੂੰ ਬੱਚੇ ਹੁਣ ਪਰਸੋਂ ਵੀ ਉਹਨਾਂ ਨੂੰ ਨਿਆਣਿਆਂ ਨੂੰ ਦੋਨਾਂ ਨੂੰ ਬਹੁਤ ਕੁੱਟਿਆ ਉਹਨਾਂ ਦੇ ਹੱਥਾਂ 'ਚ ਨੇ ਇੱਥੇ ਚਮਚ ਪਾ ਕੇ ਇੱਦਾਂ ਕਰਕੇ ਉਹਨਾਂ ਦੀ ਉਂਗਲਾਂ 'ਤੇ ਤਾਂ ਉਹਨਾਂ ਨੂੰ ਕੁੱਟਿਆ ਤੇ ਨਿਆਣੇ ਜਦੋਂ ਮੈਂ ਘਰੇ ਗਈ ਤਾਂ ਉਹਨਾਂ ਨੇ ਮੈਨੂੰ ਜਾਂਦੇ ਨਾਲੇ ਤਾਂ ਰੋਣ ਨਾਲੇ ਮੈਨੂੰ ਦੱਸਣ ਕਿ ਮੰਮਾ ਸਾਨੂੰ ਇਦਾਂ ਕਰਕੇ ਅੱਜ ਕੁੱਟਿਆ ਆ ਪਰ ਆਪਾਂ ਸਰ ਦੇਖੋ ਲੜਾਈ ਕਰਕੇ ਮੈਂ ਲੜਾਈ ਕਰਨਾ ਨਹੀਂ ਚਾਹੁੰਦੀ ਕਿਸੇ ਨਾਲ ਨਾ ਮੈਂ ਲੜਾਈ ਕਰਕੇ ਰਾਜੀ ਹਾਂ ਮੈਂ ਇਸ ਕਰਕੇ ਮੈਂ ਬੋਲਿਆ ਨਹੀਂ ਮੈਂ ਆਪਣੇ ਬੱਚਿਆਂ ਨੂੰ ਕਿਹਾ ਵੀ ਤੁਸੀਂ ਬੋਲਿਆ ਨਾ ਕਰੋ ਕਮਰੇ 'ਚ ਰਿਹਾ ਕਰੋ ਬਸ ਬਾਹਰ ਨਾ ਨਿਕਲਿਆ ਕਰੋ ਕਮਰੇ 'ਚੋਂ ਅੰਦਰ ਬੈਠੋ ਆਪਣੇ ਤੁਹਾਨੂੰ ਮੈਂ ਟੀ ਵੀ ਦਿੱਤਾ ਲਿਆ ਕੇ ਤੁਸੀਂ ਆਪਣਾ ਟੀ ਵੀ ਦੇਖੋ ਆਰਾਮ ਨਾਲ ਕਾਰਟੂਨ ਦੇਖੋ ਜੋ ਮਰਜ਼ੀ ਕੁਛ ਖਾਣਾ ਪੀਣਾ ਕੁਛ ਵੀ ਆ ਤੁਸੀਂ ਤੁਹਾਨੂੰ ਮੈਂ ਪੈਸੇ ਦੇ ਕੇ ਜਾਂਦੀ ਹਾਂ ਤੁਸੀਂ ਆਪਣਾ ਖਾਓ ਪੀਓ ਉਹਨਾਂ ਤੋਂ ਕੁਛ ਨਹੀਂ ਤੁਸੀਂ ਮੰਗਣਾ ਹੈਗਾ ਤੁਸੀਂ ਆਪਣਾ ਅੰਦਰ ਹੀ ਰਹਿਣਾ ਪਰ ਫਿਰ ਵੀ ਬੱਚਿਆਂ ਨੂੰ ਕੁੱਟ ਦਿੰਦੇ ਬੱਚੇ ਹੁਣ ਬਾਹਰ ਨਿਕਲਦੇ ਆ ਖੇਡਦੇ ਆ ਗਲੀ 'ਚ ਤਾਂ ਉਹਨਾਂ ਨੂੰ ਇਹਨਾਂ ਨੇ ਬੋਲਣਾ ਵੀ ਅਸੀਂ ਕੁੰਡੀ ਲਗਾਉਣੀ ਆ ਤੁਸੀਂ ਅੰਦਰ ਚੱਲੋ ਬਾਹਰ ਨਹੀਂ ਖੇਡਣਾ ਹੈਗਾ ਤਾਂ ਨਿਆਣੇ ਫਿਰ ਇਸ ਗੱਲੋਂ ਫਿਰ ਉਹ ਆਉਂਦੇ ਨਹੀਂ ਉਹ ਕਹਿੰਦੇ ਵੀ ਅਸੀਂ ਖੇਡਣਾ ਸਾਰੇ ਬੱਚੇ ਗਲੀ 'ਚ ਖੇਡ ਰਹੇ ਨੇ ਸਾਨੂੰ ਵੀ ਖੇਡਣ ਦਿਓ ਤਾਂ ਉਹ ਫਿਰ ਇਸ ਗੱਲ ਤੋਂ ਫਿਰ ਉਹ ਕੁੱਟ ਖਾ ਲੈਂਦੇ ਨੇ ਵਿਚਾਰੇ ਮੇਰਾ ਲਾਸਟ ਸਵਾਲ ਇਹ ਆ ਵੀ ਤੁਸੀਂ ਬਾਹਰ ਰਹਿੰਦੇ ਹੋ ਸਵੇਰ ਤੋਂ ਸ਼ਾਮ ਤੱਕ ਆਪਣੇ ਬੱਚਿਆਂ ਲਈ ਨੌਕਰੀ ਕਰਦੇ ਹੋ ਲੋਕਾਂ ਕੋਲ ਜਾ ਕੇ ਡਿਲੀਵਰੀ ਦੇ ਪਾਰਸਲ ਦਿੰਦੇ ਹੋ ਆਪਣਾ ਕਮਾਈ ਕਰਦੇ ਹੋ ਬਾਅਦ 'ਚ ਤੁਹਾਡੇ ਤੋਂ ਬਾਅਦ ਬੱਚਿਆਂ ਨੂੰ ਮਾਲਦਾ ਉੱਥੇ ਸਰ ਕੋਈ ਨਹੀਂ ਮੇਰੇ ਬੱਚੇ ਮੇਰੀ ਗੁੜੀਆ ਵੱਡੀ ਹੈਗੀ ਆ ਉਹ ਮੇਰੇ ਬੇਟੇ ਨੂੰ ਦੇਖ ਲੈਂਦੀ ਆ ਵੈਸੇ ਮੈਂ ਸਾਰਾ ਕੰਮ ਸਵੇਰੇ ਕਰਕੇ ਹੀ ਆਉਂਦੀ ਹਾਂ ਅਤੇ ਮੇਰੇ ਬੱਚੇ ਸਾਰਾ ਦਿਨ ਅੰਦਰ ਰਹਿੰਦੇ ਨੇ ਆਪਣਾ ਖਾਣਾ ਵਗੈਰਾ ਖਾ ਕੇ ਬਾਹਰ ਸ਼ਾਮ ਨੂੰ ਗਲੀ 'ਚ ਖੇਡ ਲੈਂਦੇ ਨੇ ਅਤੇ ਹੁਣ ਚਲੋ ਛੁੱਟੀਆਂ ਨੇ ਦੁਪਹਿਰ ਦਾ ਖਾਣਾ ਸਰ ਮੈਂ ਬਣਾ ਕੇ ਆਉਂਦੀ ਹਾਂ ਸਵੇਰੇ ਅਤੇ ਹੁਣ ਚਲੋ ਜਾ ਕੇ ਮੈਂ ਬਣਾਉਣਾ ਹੈ ਰਾਤ ਦਾ ਹੁਣ ਚਲੋ ਛੁੱਟੀਆਂ ਨੇ ਬੱਚੇ ਘਰੇ ਨੇ ਅਤੇ ਅੱਗੇ ਤਾਂ ਚਲੋ ਸਕੂਲ ਚੱਲ ਜਾਂਦੇ ਸਵੇਰੇ 8:30 ਚੱਲ ਜਾਂਦੇ ਸ਼ਾਮੀ 4 ਵਜੇ ਆਉਣਾ ਫਿਰ ਉਹਨਾਂ ਨੇ ਟਿਊਸ਼ਨ ਚੱਲ ਜਾਣਾ 5 ਵਜੇ ਫਿਰ 7 ਵਜੇ ਆਉਣਾ ਇੰਨੇ ਦੇਰ ਤੱਕ ਮੈਂ ਘਰੇ ਪਹੁੰਚ ਜਾਂਦੀ 8 ਵਜੇ ਮੈਂ ਘਰੇ ਚੱਲ ਜਾਂਦੀ ਹਾਂ ਅਤੇ ਮੈਨੂੰ ਇਸ ਤਰੀਕੇ ਨਾਲ ਕਿੰਨੀ ਦੇਰ ਇੱਦਾਂ ਚੱਲ ਗਿਆ ਤੁਸੀਂ ਹੁਣ ਮਨ ਬਣਾ ਲਿਆ ਵੀ ਮੈਂ ਇਸੇ ਤਰੀਕੇ ਨਾਲ ਕੰਮ ਕਰਨਾ ਪਾਲਣੇ ਮੈਂ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਮੈਂ ਉਹਨਾਂ ਨੂੰ ਕੁਛ ਬਣਾਉਣਾ ਆ ਤਾਂ ਕਿ ਵੱਡੇ ਹੋ ਕੇ ਮੈਂ ਤਾਂ ਚਲੋ ਨਹੀਂ ਬਣ ਸਕੀ ਚਲੋ ਮੈਂ ਆਪਣੇ ਬੱਚਿਆਂ ਨੂੰ ਤਾਂ ਕਿਸੇ ਮੁਕਾਮ 'ਤੇ ਖੜਾ ਕਰਾਂ ਨਾ ਅਤੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ ਲਿਖਾਉਣਾ ਮੈਂ ਉਹਨਾਂ ਪਿੱਛੇ ਮੈਨੂੰ ਸਰ ਮਿਹਨਤ ਕਰਨੀ ਪੈਣੀ ਔਰ ਮੈਂ ਕਰਨੀ ਵੀ ਹੈ ਮੈਂ ਆਪਣੇ ਬੱਚੇ ਪੜ੍ਹਾਉਣੇ ਲਿਖਾਉਣੇ ਨੇ ਮੇਰੇ ਬੱਚੇ ਇੱਕ ਡਾਕਟਰ ਕਹਿੰਦਾ ਮੈਂ ਬਣਨਾ ਆ ਇੱਕ ਕਹਿੰਦਾ ਮੈਂ ਪੁਲਿਸ ਵਾਲਾ ਬਣਨਾ ਮੈਂ ਕੋਈ ਡਾਕਟਰ ਅਤੇ ਇੱਕ ਪੁਲਿਸ ਵਾਲਾ ਬਣਨਾ ਹੈ ਕਹਿੰਦਾ ਮੈਂ ਕੋਈ ਗੱਲ ਨਹੀਂ ਬਣੋ ਤੁਸੀਂ ਪੜ੍ਹੋ ਰੱਜ ਕੇ ਜਿੰਨਾ ਤੁਹਾਡੇ ਕੋਲ ਪੜ੍ਹ ਹੁੰਦਾ ਮੈਂ ਤੁਹਾਨੂੰ ਪੜ੍ਹਾਵਾਂਗੀ ਜਿੰਨੀ ਮੇਰੇ ਮਿਹਨਤ ਕਰਨੀ ਪਏਗੀ ਨਾ ਕੋਈ ਨਹੀਂ ਮੈਂ ਦਿਨ ਰਾਤ ਇੱਕ ਕਰਾਂਗੀ ਲੇਕਿਨ ਤੁਸੀਂ ਪੜ੍ਹੋ ਮੈਂ
ज्योति जी बहुत बहुत थोड़ा धन्यवाद। लेकिन असी अपने चैनल वालों भी और समाज वालों भी कहने वे तुसी जो काम कर रहे हो बहुत वधिया कर रहे हो और अपने बच्चों की परवरिश आप कर रहे हो, ये बहुत वड्डी गल आ। और जिहड़े साडे दर्शक देखते होणगे वह भी देखते होणगे भी कोई जिहड़ी लड़की है बजाए कि किसे कोई तंग होके कोई सुसाइड कर लेंदे आ, कोई छाल मार देंदे आ, कोई पेट्रोल लगदे, वह बिल्कुल नहीं करना। तुहाडी जिंदगी बहुत कीमती आ, तुसीं नारी शक्ति बनो। नारी शक्ति की जिहड़ी शक्ति आ वह अज पूरी दुनिया देखती है और नारी जिहड़ी है अज चांद ते भी पहुँच चुकी, माउंट एवरेस्ट ते भी पहुँच चुकी है और नारी जज भी है और नारी सारा कुछ कर सकती है अगर नारी ठान लवे। तो अज तुसीं ठानिया बहुत अच्छी गल आ, साडे वल्लों साडे चैनल वल्लों मुबारकां। और तुसीं अपने बच्चों की परवरिश कर रहे हो, बच्चों नूं तुसीं कहा भी एक नूं मैं डॉक्टर बनाना, एक पुलिस प्रशासन जाना चाहते हो, यह भी बहुत वधिया गल है। और अपने तुहानू होंद ते तुसीं चाह रहे हो तुहानू गर्व है और सानू भी साडे भी समाज नू गर्व है जी इस तरीके दे नारियां अपना स्टैंड आप लै लैन। तो कोई भी नारी फिर जिहड़ी है वह किसी तरीके नाल अपना घर नहीं छड़ के जा सकती। अज तुसीं रुके हो और समाज वल्लों और साडे वल्लों तुहाडी पूरी सपोर्ट रहेगी और असीं जिहड़े दर्शक देख रहे चाहे इहनां दा परिवार देख रहा असीं यही उन्हां नू दुआ करेंगे और बेनती भी करते हैं और चैलेंज भी करते हो और उन्हां नू हदायत भी दिंदे आ इस तरीके नाल किसी भी महिला नाल बर्ताव नहीं करना चाहिए। अगर तुसी शादी करके आए हो और तुसी बच्चे पैदा किए हो तो तुहाडी सब तो पहला जिम्मेदारी बनती है एक पति पत्नी का पवित्र रिश्ते नूं तुसी अज दाग ला रहे हो, ये बिल्कुल जिहड़ा है समाज बर्दाश्त नहीं करेगा। लेकिन ये लड़की ज्योति जिहड़ी है ये बहुत अपने बच्चों वास्ते खातर जिहड़ा है वह सारा कुछ कर रही है। असीं बहुत बहुत धन्यवाद करते हैं और तुहानूं प्रेरित करते हैं तुसीं इस तरीके नाल अपने पैरों पर खड़े होकर अपने बच्चों कुछ ना कुछ जिस तरीके बनना चाहते हो तुसीं बना रहे हो। बहुत बहुत धन्यवाद। कैमरामैन बल्लू ते जसविंदर दे नाल राजेश मेहरा, सिटी ऑफ न्यूज़, लुधियाना।